ਰੇੜੀ ਖੇਤੀਬਾੜੀ ਦੇ ਸਦੀਆਂ ਤੋਂ ਵਰਤ ਹੋ ਰਹੇ ਸੰਦ ਭਾਵੇਂ ਵਰਤੋਂ ਵਿੱਚ ਘਟੇ ਹਨ ਪਰ ਇਹਨਾਂ ਬਿਨਾ ਸਰਨਾ ਮੁਸ਼ਕਲ ਹੈ ਡੰਡੀ ਪ੍ਰਾਤਨ ਸੰਦਾਂ ਬਿਨਾ ਖੇਤੀ ਅਧੂਰੀ ਲੱਗਦੀ ਹੈ ਡੰਡੀ ਹਰ ਖੇਤਰvang ਖੇਤੀਬਾੜੀ ਦੀ ਵੀ ਬੁਨਿਆਦ ਅਤੇ ਸਿਖਰ ਹੈ ਡੰਡੀ ਹਰੀ ਕ੍ਰਾਂਤੀ ਤੋਂ ਬਾਅਦ ਨਮੀ ਤਕਨੀਕ ਨੇ ਕੁਝ ਸੰਦਾ ਦੀ ਜਗਾ ਸਾੰਬੀ ਡੰਡੀ ਖੇਤੀ ਨੂੰ ਕਿਰਤੀ ਕਾ ਜਾਮਾ ਪਹਿਨਾਉਂਦੇ ਰਵਾਇਤੀ ਸੰਦਾ ਟੰਗਲੀ ਦਾਤੀ ਖੁਰਪੀ ਅਤੇ ਕਹੀ ਦੀ ਵਰਤੋਂ ਘਟੀ ਹੈ ਪਰ ਇਹ ਸੰਦ ਖੇਤੀ ਦੇ ਬੁਣਿਆਦੀ ਅੰਗ ਹਨ ਡੰਡੀ ਇਹਨਾਂ ਸੰਦਾ ਨਾਲ ਕਈ ਕਿਸਮ ਦਾ ਸੱਭਿਆਚਾਰ ਅਤੇ ਸਾਹਿਤ ਵੀ ਜੁੜਿਆ ਹੋਇਆ ਹੈ ਡੰਡੀ ਕਹਾਵਤ ਹੈ ਰੱਬ ਨੇ ਦਿੱਤੀਆਂ ਗਾਜਰਾ ਵਿੱਚੇ ਰੰਬਾ ਰੱਖ ਇਸ ਨਾਲ ਬੰਦੇ ਦੇ ਨਸੀਬਾਂ ਨੂੰ ਜੋੜ ਕੇ ਵਿਖਿਆ ਗਿਆ ਹੈ ਡੰਡੀ ਰੰਬਾ ਖੁਰਪਾ ਫਸਲ ਦੀ ਗੁੱਡੀ ਕਰਨ ਕਾ ਖੋਤਨ ਅਤੇ ਨੰਦੀਨਾ ਦਾ ਨਾਸ਼ ਕਰਨ ਲਈ ਵਰਤਿਆ ਜਾਂਦਾ ਹੈ ਡੰਡੀ ਇਸ ਨਾਲ ਜੈਵਿਕ ਖੇਤੀ ਨੂੰ ਹੁਲਾਰਾ ਮਿਲਦਾ ਸੀ ਡੰਡੀ ਕੁਝ ਸਮੇਂ ਵਰਤ ਕੇ ਇਸ ਨੂੰ ਲੋਹਾਰ ਤੋਂ ਝੰਡਾ ਕੇ ਤੇਜ ਕੀਤਾ ਜਾਂਦਾ ਸੀ ਡੰਡੀ ਇਸ ਫਲਸਫੇ ਵਿੱਚੋਂ ਮੁੰਡਾ ਅਤੇ ਰੰਬਾ ਜਿੰਨਾ ਚੰਡੋ ਉਹਨਾਂ ਚੰਗਾ ਦੀ ਕਹਾਵਤ ਫੁਰੀ ਸੀ ਡੰਡੀ ਅੱਜ ਨਾ ਰੰਬੇ ਨੂੰ ਚੰਡਿਆ ਜਾਂਦਾ ਹੈ ਡੰਡੀ ਨਾ ਹੀ ਮੁੰਡੇ ਨੂੰ ਚੰਡਿਆ ਜਾਂਦਾ ਹੈ ਡੰਡੀ ਰੰਬੇ ਤੋਂ ਬਾਅਦ ਦਾਤਰੀ ਦਾ ਕੰਮ ਆਉਂਦਾ ਸੀ ਕਿ ਫਸਲ ਅਤੇ ਪੱਠੇ ਵੱਡਣ ਲਈ ਵਰਤੀ ਜਾਂਦੀ ਹੈ ਡੰਡੀ ਦਾਤੀ ਦੋ ਕਿਸਮਾਂ ਦੀ ਹੁੰਦੀ ਹੈ ਡੰਡੀ ਪੁੱਠੀ ਅਤੇ ਦੰਦਿਆਂ ਵਾਲੀ ਰੈਡੀ ਇਹਨਾਂ ਨੂੰ ਵੀ ਲੋਹਾਰ ਤੋਂ ਝੰਡਾਇਆ ਅਤੇ ਦੰਦੇ ਲਗਵਾਏ ਜਾਂਦੇ ਹਨ ਡੰਡੀ ਹਾੜੀ ਬਾਰੇ ਤਾਂ ਦਾਤਰੀ ਦਾ ਨੇੜਿਓ ਸੰਬੰਧ ਹੈ ਦਾਤੀ ਨੂੰ ਲਵਾਦੇ ਕੁੰਗਰੂ ਹਾੜੀ ਵੱਡੂਗੀ ਬਰਾਬਰ ਤੇਰੇ ਪਸ਼ੂਆਂ ਦਾ ਚਾਰਾ ਵੱਡਣ ਲਈ ਦਾਤੀ ਨਿਤ ਵਰਤੋਂ ਦੀ ਚੀਜ਼ ਹੈ ਡੰਡੀ ਫਸਲ ਕੱਟਣ ਤੋਂ ਬਾਅਦ ਤੂੜੀ ਤੰਦ ਸਾਂਭਣ ਲਈ ਤੰਗਲੀ ਦੀ ਵਰਤੋਂ ਕੀਤੀ ਜਾਂਦੀ ਸੀ ਡੰਡੀ ਇਸ ਨਾਲ ਤੂੜੀ ਦੇ ਢੇਰਾਂ ਨੂੰ ਬਰੂਧ ਵਾਂਗ ੜਾ ਕੇ ਸਾਲਿ ਸ਼ਮਾਹੀ ਲਈ ਸਾਂਭ ਲਿਆ ਜਾਂਦਾ ਸੀ ਡੰਡੀ ਇਸ ਨਾਲ ਕਾਵਿਕ ਪ੍ਰਸੰਗ ਵੀ ਹੈ ਡੰਡੀ ਲੈ ਆ ਤੰਗਲੀ ਨਸੀਬਾਂ ਨੂੰ ਫਰੋਲੀਏ ਤੁੜੀ ਵਿੱਚੋਂ ਪੁੱਤ ਜੱਗਿਆ ਕਹੀ ਦੀ ਵਰਤੋਂ ਇਹਨਾਂ ਨਾਲੋਂ ਜ਼ਿਆਦਾ ਹੁੰਦੀ ਹੈ ਕਿਉਂਕਿ ਖੇਤੀ ਤੋਂ ਇਲਾਵਾ ਉਸਾਰੀ ਦੇ ਕੰਮਾਂ ਵਿੱਚ ਵੀ ਵਰਤੀ ਜਾਂਦੀ ਹੈ ਡੰਡੀ ਇਸ ਨੂੰ ਚਲਾਉਣ ਲਈ ਜਾਣ ਚਾਹ ਹਿੰਦੀ ਹੈ ਡੰਡੀ ਪਰ ਅੱਜ ਦੀ ਜਵਾਨੀ ਬੇਵੱਸ ਹੋ ਕੇ ਰਹਿ ਗਈ ਹੈ ਡੰਡੀ ਕੁਝ ਮਿਲਾ ਕੇ ਕਿਹਾ ਜਾ ਸਕਦਾ ਹੈ ਕਿ ਸਾਡੇ ਖੇਤੀਬਾੜੀ ਦੇ ਇਹ ਸੰਦ ਜੋ ਸਦੀਆਂ ਤੋਂ ਵਰਤੇ ਜਾਂਦੇ ਹਨ ਇਹ ਆਪਣਾ ਪੰਦ ਮੁਕਾ ਕੇ ਤਕਨੀਕੀ ਯੁੱਗ ਦੀ ਚੱਲੇ ਪੈ ਗਏ ਹਨ ਡੰਡੀ ਇੱਕ ਗੱਲ ਜ਼ਰੂਰ ਹੈ ਕਿ ਇਹਨਾਂ ਸੰਦਾਂ ਦਾ ਕਿਰਤ ਅਤੇ ਕਿਰਸ ਨਾਲ ਗੂੜਾ ਸੰਬੰਧ ਹੈ ਡੰਡੀ ਇਹਨਾਂ ਨਾਲ ਹੀ ਕਿਸਾਨ ਅਤੇ ਮਜ਼ਦੂਰ ਮਜ਼ਦੂਰਾਂ ਦੀ ਏਕਤਾ ਅਤੇ ਭਾਈਚਾਰਾ ਬਣਿਆ ਰਹਿੰਦਾ ਸੀ ਡੰਡੀ ਰਵਾਇਤੀ ਫਸਲਾਂ ਉੱਤੇ ਦਿਨੋ ਦਿਨ ਵੱਧ ਰਹੇ ਲਾਗਤ ਖਰਚਿਆਂ ਕਾਰਨ ਕਿਸਾਨ ਨੇ ਹੁਣ ਫਸਲੀ ਵਿਭਿੰਨਤਾ ਅਪਣਾਉਣ ਵੱਲ ਸੋਚਣਾ ਸ਼ੁਰੂ ਕਰ ਦਿੱਤਾ ਹੈ ਡੰਡੀ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਸਹਿਨਾ ਖੇੜਾ ਦਾ ਅਗਾਬਦੂ ਕਿਸਾਨ